अस्सलाम वालेकुम जी सजनों बेलियो मित्रों जुंदे ते वसते रहो जनाब ते जनाब अगर साड़ियां वीडियो अच्छियां लगन ते साडे चैनल नू सबसक्राइब जरूर करना ताकि साड़ियां आने वाली नवीं वीडियो तुहाडे तक पहुंचदे रहन। तुहाडी पसंदीदगी नू देखदे होया ABHD टीवी ने शुरू कीता है तुहाडे वास्ते फनी और कॉमेडी चैनल पेंडू HD टीवी। जी हाँ, पेंडू HD टीवी ते तुहानू मिलणगे मजेदार वीडियो फनी ते कॉमेडी, खास तौर ते परदेसी भरावां वास्ते। पेंडू HD टीवी नू तुसीं जरूर देखना, दोस्त अहबाब नाल जिक्र करना और जनाब इहनू सबसक्राइब करना, विजिट जरूर करना। असी कोशिश करांगे कि तुहाडियां उम्मीदां ते पूरा उतरीए। आओ वेखने आ नवी वीडियो। अस्सलाम वालेकुम जी। वालेकुम अस्सलाम। की हाल ने सनी, सब ठीक हो तुसी? बस करम अल्लाह पाक की जात का, आप सुनाए। अल्लाह दी रहमत। पंजाबी आउंदी तुहानू ते बोलो, जरा मजेदार हो जाएगा। हां जी बिल्कुल आंदी पंजाबी। हां जी पंजाबी जरा बोलिया करो, पंजाबी मां बोली है ते पंजाबी नू बड़े भाग ने। हां जी बिल्कुल इस तरह ही है। ते नाले वेखो ना, स्टेज ड्रामे ते पंजाबी ने जिन्ना तों तुहानू जान पहचान मिलदी है। जी बिल्कुल इस तरह ही इज्जत मिली है। अच्छा जानी बट सब सब तो पहला साढ़े नाजरीन जरा यह दसो कि थोड़ा तलक कि शहर नाल है ते तुसी अपने काम का आगाज कदों किया? मेरा तलक बेसिकली तो गुजरांवाला तो ये काम का आगाज तकरीबन एक साल होया। हाँ एक साल हो गया। एक साल हो गया। हाँ जी। ते केड़े थिएटर तो ते केड़े ड्रामे तो आगाज किया सी? थिएटर तो ते गुजरात तो किया ही, अनमोल तो। ते उस टाइम शायद ओदा ड्रामा लगा होया सी, नाम मैनू नहीं याद आ रहा। चलो भोले वाला सीन सी कोई ओदे विच। अच्छा ठीक हो गया। हाँ। अच्छा शोबिस जाना जी, दो तीन चीजा होंदिया ने, पहली मजबूरी, दूसरी शौक, तीसरी हादसा। ये तिना चो की है शोबिस जाना? तुहाडा शोबिस दे विच आना ते इक हादसा ही समझ लो कि बस दोस्तों की गैदरिंग उस तरह की होगी कि आना पे फिर। अच्छा। हाँ जी। तो किस तरह अदाकारी का शौक पैदा होया कि मैं स्टेज ड्रामा जावा काम करा? शौक पैदा होया मैडम नरगस नु वेख के, साढ़े सीनियर जेड़े ने उन्होंने वेख के बस शौक पैदा हो गया, फिर उन्होंने वेख वेख के फिर आहिस्ता आहिस्ता करन लग गए। सो अच्छा, तो कितनी देर तू शौक से ड्रामा करन दा? तकरीबन 7-8 साल से जो दी उन्होंने दे गाने वगैरह देखती सा, उन्होंने माइंड जा रहा सी। फिर एक दिन सोचती था भी बह के, मैं कहा चलो जे उन्होंने वेख के जो असं थोड़ा जहा कर लवेंगे तो कुछ भी नहीं होएगा। तेरा भला हो जाए, 7-8 साल की उम्र ची तू उन्होंने फॉलो करने लग पई? बहुत फॉलो किया उन्होंने, उन्होंने अदाकारी उन्होंने गलों उन्होंने काम बहुत ज़्यादा लाइक किया है बचपन तो उन्होंने देन सी ना, बस इस वजह तो। ते हुण जिहड़ा है वो तसव्वुर नरगस दा ही है या कोई होर आके बदल गया? नहीं नहीं मैडम, सीनियर ने मैडम दा ही रहेगा क्योंकि बचपन तो उन्होंने देखते आए हैं, लाइक करते आए हैं, तो अगो भी इंशाल्लाह उन्होंने ही करांगे। अच्छा जिहड़ी मैडम नरगस है वो एज ए डांसर पसंद सी या एज ए एक्टर? एज ए डांसर भी एज ए एक्टर भी, उन्हों की अदा ही इस तरह की है कि ना चाह के भी बंदे का ध्यान हो जाता है उन्होंने। तो स्टेज पर आके ज़्यादा एक्टिंग नू इंप्रूव कर रही हैं या डांस नू? देखा जाए तो एक्टिंग भी है जी इंसान नू बहुत इज्जत दिलवाती है, तो डांस जोड़ा है वो तो पब्लिक नू अपने आप करने वाला काम है कि जिस तरह अपने आप नू इंजॉय करवाना उस तरह पब्लिक ने करना है। ठीक है। तो शौक सिर्फ स्टेज पर काम करने का सी या इस तो अगे भी है वे या इस तो अगे है सी? इस तो अगे बस अल्लाह पाक की जात ही है जी इज्जत दे सकती है, और असं इंसान तो कुछ भी नहीं कर सकते। देखो सच्ची जी कोशिश है वो रायगा नहीं जाती, अगर बंदे की लगन सच्ची वाली कोशिश है कि अल्लाह पाक इज्जत दे, बाकी अगो देखो जो अल्लाह पाक मंजूर होंगे है। वे कि इतने सोहनी कुड़ी वास्ते भी मसला होंगे, इतने कुड़िया आदियां ने स्टार्ट दे विच ही, तो बस फिर वो अचानक ही गायब हो जाए ने, तो ਅਸੀਂ ਇਹਦੇ ਨਾਲ ਸਮਝੀ ਕਿ ਸੈਨੀ ਬੈਟ ਵੀ ਅਚਾਨਕ ਹੀ ਗਾਇਬ ਹੋ ਜਾਏਗੀ? ਨਹੀਂ ਨਹੀਂ, ਅੱਲਾਹ ਪਾਕ ਜ਼ਿੰਦਗੀ ਦੇਵੇਗਾ ਤੇ ਇਨਸ਼ਾਅੱਲਾ ਕੰਮ ਕਰਾਂਗੇ, ਕਰਦੇ ਰਵਾਂਗੇ, ਪਬਲਿਕ ਨੂੰ ਆਪਣਾ ਆਪ ਦਿਖਾਉਂਦੇ ਰਵਾਂਗੇ, ਤੇ ਬਾਕੀ ਉਹਨਾਂ ਦਾ ਆਪਣਾ ਮਾਇੰਡ ਹੈ, ਉਹਨਾਂ ਨੇ ਕੰਮ ਕਰਨਾ ਨਹੀਂ ਕਰਨਾ, ਉਹ ਉਹਨਾਂ ਦੇ ਜ਼ਿਹਨ ਦੇ ਨਾਲ ਹੀ ਹੈ ਨਾ, ਫਿਰ ਅਸੀਂ ਥੋੜੀ ਉਹਨਾਂ ਨੂੰ ਮਜਬੂਰ ਤਾਂ ਨਹੀਂ ਕਰ ਸਕਦੇ। ਅੱਛਾ ਠੀਕ ਹੈ। ਤੇ ਇਹ ਜਿਹੜਾ ਡਰਾਮਾ ਮਤਲਬ ਅੱਜ ਕੱਲ ਹੋ ਰਿਹਾ ਹੈ, ਹਾਂਜੀ, ਇਹਨੂੰ ਕਿੰਨੇ ਪਰਸੈਂਟ ਲਾਈਕ ਕਰਨੀ ਹੈ ਕਿ ਇਹ ਡਰਾਮਾ ਠੀਕ ਹੈ ਜਾਂ ਜਿਹੜੇ ਡਰਾਮੇ ਵੀਡੀਓ 'ਤੇ ਦੇਖੇ ਨੇ ਉਹ ਠੀਕ ਸਨ, ਕੋਈ ਫਰਕ ਹੈ ਜਾਂ ਇਹ ਠੀਕ ਹੈ? ਦੇਖਿਆ ਜਾਏ ਤਾਂ ਨਾ ਤਾਂ ਪਹਿਲੇ ਵਾਲੀ ਅਦਾਕਾਰੀ ਰਹਿ ਗਈ ਹੈ, ਨਾ ਤਾਂ ਉਹ ਐਕਟਰ ਰਹਿ ਗਏ ਨੇ, ਨਾ ਉਹ ਪ੍ਰੋਡਿਊਸਰ ਰਹਿ ਗਏ ਨੇ, ਫਿਰ ਉਸ ਲਿਹਾਜ਼ ਨਾਲ ਕਾਫੀ ਜ਼ਰਾ ਚੇਂਜ ਹੋ ਗਿਆ ਹੋਇਆ। ਚੇਂਜ ਹੋ ਗਿਆ? ਹਾਂ ਬਿਲਕੁਲ, ਜ਼ਿਆਦਾ ਚੇਂਜ ਹੋ ਗਿਆ।
ਤੇ ਫਿਰ ਫੇਸ ਤੇ ਤੇਰਾ ਟੀਵੀ ਫਿਲਮ ਆਉਂਦਾ ਤੇ ਫਿਰ ਉੱਥੇ ਟਰਾਈ ਕਿਉਂ ਨਹੀਂ ਕੀਤੀ ਜਾਂ ਕਿਉਂ ਕੋਸ਼ਿਸ਼ ਨਹੀਂ ਕੀਤੀ? ਬਸ ਉਹਦੇ ਤੇ ਮਿਹਨਤ, ਜ਼ਰੂਰਤ ਤੋਂ ਜ਼ਿਆਦਾ ਮਿਹਨਤ ਹੈ ਨਾ। ਦੇਖੋ ਮਿਹਨਤ ਤੇ ਹਰ ਕੰਮ ਦੇ ਮਿਹਨਤ ਤੇ ਰੋਟੀ ਵੀ ਜਿਸ ਟਾਈਮ ਬੰਦਾ ਖਾਂਦਾ ਤੇ ਨੰਨਾ ਨਾਲ ਚਬਾਣੀ ਪੈਂਦੀ ਹੈ। ਬਿਲਕੁਲ। ਤੇ ਮਿਹਨਤ ਤੇ ਹਰ ਕੰਮ ਤੇ ਵੀ ਮਿਹਨਤ ਕਰ ਰਹੇ ਆ ਨਾ, ਅੱਲਾ ਪਾਕ ਦੇਖੋ ਹੁਣ ਕੀ ਕਰਦਾ ਹੈ। ਸਾਡੀ ਤੇ ਮਿਹਨਤ ਹੀ ਹੈ ਨਾ, ਕਿੰਨੀ ਕੁ ਅਸੀਂ ਕਰ ਸਕਦੇ ਆ। ਠੀਕ ਹੋ ਗਿਆ। ਤੇ ਟੀਵੀ ਦੀ ਕੋਸ਼ਿਸ਼ ਹੈ ਕਿ ਟੀਵੀ ਤੇ ਕੰਮ ਕਰਨ ਦੀ? ਬਿਲਕੁਲ ਹੈ ਕੋਸ਼ਿਸ਼, ਬਹੁਤ ਜ਼ਿਆਦਾ ਕੋਸ਼ਿਸ਼ ਹੈ। ਤੇ ਅਗਰ ਕੋਈ ਅੱਛਾ ਕਰੈਕਟਰ ਮਿਲੇ ਤੇ ਕਰ ਲੇਗੀ? ਬਿਲਕੁਲ, ਕਿਉਂ ਨਹੀਂ, ਕੰਮ ਹੈ, ਜ਼ਾਹਿਰ ਹੈ ਕੰਮ ਕਰਨਾ, ਮਿਹਨਤ ਕਰਨੀ ਹੈ ਤੇ ਕੁਛ ਬਣਨਾ ਹੈ ਨਾ। ਨਹੀਂ, ਬਹੁਤ ਸਾਰੀਆਂ ਕੁੜੀਆਂ ਨੂੰ ਮੈਂ ਤੇ ਪੁੱਛਿਆ, ਉਹ ਤੇ ਡਰਦੀਆਂ ਨੇ, ਉਹ ਕਹਿੰਦੀਆਂ ਜੀ ਉਹ ਉੱਥੇ ਜਾ ਕੇ ਤੇ ਬੜੀ ਬੜਾ ਟਾਈਮ ਦੇਣਾ ਪੈਂਦਾ ਤੇ ਬੜੀ ਮਿਹਨਤ ਕਰਨੀ ਪੈਂਦੀ ਤੇ ਇਸ ਤੋਂ ਅਸੀਂ ਨਹੀਂ ਦੇ ਸਕਦੀਆਂ, ਸਟੇਜ ਹੀ ਠੀਕ ਹੈ। ਨਹੀਂ ਬੋਸ, ਦੇਖੋ ਕੋਈ ਵੀ ਕੰਮ ਹੈ, ਜ਼ਾਹਿਰ ਉਹਨੂੰ ਟਾਈਮ ਦੇਵਾਂਗੇ ਤੇ ਕੱਲ੍ਹ ਨੂੰ ਸਾਡੇ ਉਹ ਟਾਈਮ 'ਤੇ ਕੰਮ ਆਏਗਾ। ਜਦੋਂ ਅਸੀਂ ਇੱਕ ਚੀਜ਼ ਨੂੰ ਟਾਈਮ ਹੀ ਨਹੀਂ ਦੇਣਾ ਹੈ ਤੇ ਕੱਲ੍ਹ ਨੂੰ ਅਸੀਂ ਲੋਕਾਂ ਨੂੰ ਕਹਾਂਗੇ ਕਿ ਅਸੀਂ ਇਹ ਨਹੀਂ ਸੀ ਕੀਤਾ ਤੇ ਅਸੀਂ ਤਾਂ ਪਿੱਛੇ ਰਹਿ ਗਏ ਹਾਂ। ਜ਼ਾਹਿਰ ਟਾਈਮ ਦੇਣਾ ਪੈਂਦਾ ਹਰ ਚੀਜ਼ ਨੂੰ। ਅਤੇ ਇਹ ਜਿਹੜਾ ਸਾਲ ਹੋ ਗਿਆ ਕੰਮ ਕਰਦੇ ਆ, ਇਹਦੇ ਵਿੱਚ ਸਾਲ 'ਚ ਕੋਈ ਅੰਦਾਜ਼ਾ ਹੋ ਗਿਆ ਕਿ ਮੈਂ ਤਰੱਕੀ ਕਰ ਸਕਾਂਗੀ ਜਾਂ ਨਹੀਂ ਕਰ ਸਕਾਂਗੀ? ਬਿਲਕੁਲ, ਅੱਲਾ ਪਾਕ ਬਹੁਤ ਇੱਜ਼ਤ ਦੇ ਰਿਹਾ ਤੇ ਮਿਹਨਤ ਹੀ ਹੈ, ਮਿਹਨਤ ਕਰਦੇ ਰਵਾਂਗੇ ਤੇ ਇਸ ਤੋਂ ਜ਼ਿਆਦਾ ਵੀ ਇੱਜ਼ਤ ਪਾਵਾਂਗੇ। ਮਿਹਨਤ ਦੇ ਸਿਰ 'ਤੇ ਮਿਹਨਤ ਦਾ ਫਲ ਅੱਲਾ ਪਾਕ ਜ਼ਰੂਰ ਦਿੰਦਾ। ਅਤੇ ਗੁਜਰਾਲੇ ਤੋਂ ਬਾਹਰ ਵੀ ਕਿਧਰੇ ਕੰਮ ਕੀਤਾ? ਨਹੀਂ, ਫਿਲਹਾਲ ਤਾਂ ਗੁਜਰਾਤ ਹੀ ਕੀਤਾ, ਉਸ ਤੋਂ ਇਲਾਵਾ ਨਹੀਂ ਕਿਧਰੇ ਕੀਤਾ। ਠੀਕ ਹੈ। ਅਤੇ ਇੱਥੇ ਬੰਬਰੇ ਬੜੇ ਫਿਰ ਰਹੇ ਹੁੰਦੇ ਨੇ, ਕੁੜੀ ਨਵੀਂ ਆਉਂਦੀ ਜਿਸ ਟਾਈਮ, ਅਤੇ ਆਸ਼ਕ ਬੜੇ ਫਿਰ ਰਹੇ ਹੁੰਦੇ ਨੇ, ਕੋਈ ਉਹ ਵੀ ਬੰਦਾ ਮਿਲਿਆ, ਕਿਸੇ ਨੇ ਆਫਰ ਦਿੱਤੀ? ਬਹੁਤ ਜ਼ਿਆਦਾ ਨੇ, ਪਰ ਜ਼ਾਹਰ ਅਸੀਂ ਆਪਣੇ ਕੰਮ ਵੱਲ ਤਵੱਜੋ ਦੇਣਾ, ਉਹਨਾਂ ਨਾਲ ਕਰਾਂਗੇ ਤੇ ਅਸੀਂ ਪਿੱਛੇ ਰਹਿ ਜਾਵਾਂਗੇ। ਲੇਕਿਨ ਉਹਦੇ ਵਿੱਚ ਬੜਾ ਸੀਨੀਅਰਪਨ ਪਾ ਦਿੰਦੇ ਤੇ ਕਿਸ ਤਰ੍ਹਾਂ ਕਹਿ ਕੇ ਜਾਨ ਚੜਾਉਂਦੀ ਹੈ? ਬਸ ਕਹਿ ਦਿੰਦੇ ਹਾਂ ਕਿ ਸਾਨੂੰ ਕੰਮ ਕਰਨ ਤੋਂ ਕੀ ਪਿੱਛੇ ਪੈ ਗਏ ਹੋ, ਜ਼ਾਹਰ ਅਸੀਂ ਕੰਮ ਕਰਨਾ, ਕੰਮ ਦੇ ਟਾਈਮ 'ਤੇ ਸਿਰਫ ਕੰਮ ਵੱਲ ਧਿਆਨ ਕਰੀਦਾ ਹੈ ਬਸ। ਤਾਂ ਸੈਨੀ, ਜਿਹੜਾ ਕੰਮ ਸਟਾਰਟ ਮਤਲਬ ਕੀਤਾ ਹੈ ਜੀ, ਉਹਦੇ 'ਚ ਆਸਾਨੀ ਨਾਲ ਪੈਂਡਾ ਕਰ ਲਿਆ ਜਾਂ ਕੋਈ ਮੁਸ਼ਕਲਾਂ ਪੇਸ਼ ਆਈ? ਮੁਸ਼ਕਲਾਂ ਤਾਂ ਫਿਰ ਜ਼ਾਹਰ ਪੇਸ਼ ਆਉਂਦੀ ਹੈ, ਕੋਈ ਵੀ ਕੰਮ ਹੈ ਉਹਦੇ 'ਚ ਆਉਂਦੀ ਹੈ, ਕਾਫੀ ਜ਼ਿਆਦਾ ਆਈ, ਪਰ ਅੱਲਾ ਪਾਕ ਇੱਜ਼ਤ ਦੇਣ ਵਾਲਾ, ਜਿਸ ਤਰ੍ਹਾਂ ਅੱਲਾ ਪਾਕ ਨੂੰ ਯਾਦ ਕੀਤਾ ਉਸ ਤਰ੍ਹਾਂ ਇੱਜ਼ਤ ਪਾਈਏ। ਅਤੇ ਜ਼ਨੀ, ਜਿਹੜਾ ਆਪਣਾ ਕੋਈ ਐਸਾ ਕਰੈਕਟਰ ਮੌਜੂਦਾ ਸਟੇਜ ਜਿਹੜਾ ਹੋ ਰਿਹਾ, ਇਹਦੇ 'ਚ ਕੋਈ ਐਸਾ ਕਰੈਕਟਰ ਕੀਤਾ ਕਿ ਜਿਹੜਾ ਬੜਾ ਅੱਛਾ ਲੱਗਾ ਹੋਵੇ, ਜਿਹਨੂੰ ਸਮਝਿਆ ਗਿਆ ਮੈਂ ਬਹੁਤ ਅੱਛਾ ਕਰੈਕਟਰ ਕੀਤਾ, ਜਾਂ ਟੀਮ ਨੇ ਕਿਹਾ ਹੋਵੇ ਕਿ ਜ਼ੈਨੀ ਨੇ ਬੜਾ ਅੱਛਾ ਕਰੈਕਟਰ ਕੀਤਾ? ਪਿਛਲੇ ਵੀਕ 'ਚ ਸੀ, ਪਾਗਲ ਦੇ ਨਾਲ ਰੋਲ ਸੀ ਮੇਰਾ, ਉਹ ਬਹੁਤ ਅੱਛਾ ਗਿਆ ਸੀ ਸਾਡਾ। ਪਾਗਲ ਦੇ ਨਾਲ ਪਤਾ ਨਹੀਂ ਲੱਗਦਾ, ਬਸ ਵਾਹ ਵੈਲੀਆਂ ਕਰੀ ਜਾਓ। ਹਾਂ, ਜ਼ਾਹਿਰ ਹੈ ਉਹ ਵਾਲਾ ਕਾਫੀ ਪਬਲਿਕ ਨੇ ਵੀ ਇੰਜੋਏ ਕੀਤਾ ਸੀ ਤੇ ਅਸੀਂ ਵੀ ਬੜਾ ਇੰਜੋਏ ਕੀਤਾ ਸੀ, ਤੇ ਕਾਫੀ ਉਹਦੇ 'ਤੇ ਮਿਹਨਤ ਵੀ ਆਪਣੇ ਵੱਲੋਂ ਵੀ ਬੜੀ ਮਿਹਨਤ ਕੀਤੀ ਸੀ। ਤੇ ਰੋਲ ਤੇਰਾ ਵੀ ਨਾਲ ਪਾਗਲ ਦਾ ਸੀ ਜਾਂ ਪਾਗਲ ਹੋ ਗਈ ਹੋਣੀ ਤੂੰ ਵੀ? ਨਹੀਂ, ਮੈਂ ਉਹਦੀ ਮਗੇਤਰ ਬਣੀ ਹੋਈ ਸਾਂ ਪਾਗਲ ਦੀ। ਹਾਂਜੀ, ਬਸ ਉਹਨੂੰ ਹੈਂਡਲ ਕਰ ਰਹੀ ਸਾਂ ਮੈਂ ਪਾਗਲ ਨੂੰ। ਬਿਲਕੁਲ। ਹਾਂ ਨਹੀਂ, ਬਾਕੀ ਤੇਰੇ ਵਰਗੀ ਕੁੜੀ ਹੋਵੇ ਤੇ ਪਾਗਲ ਬੰਦਾ ਵੀ ਹੈਂਡਲ ਤੇ ਹੋ ਹੀ ਜਾਂਦਾ। ਹਾਂ ਬਿਲਕੁਲ, ਠੀਕ ਕਹਿ ਰਹੇ ਹੋ ਤੁਸੀਂ। ਨਹੀਂ, ਉਹ ਰੋਲ ਹੀ ਕੁਛ ਇਸ ਤਰ੍ਹਾਂ ਦਾ ਸੀ ਨਾ ਕਿ ਪਾਗਲ ਨੂੰ ਹੈਂਡਲ ਕਰਨਾ, ਫਿਰ ਇੱਕ ਹਿਸਾਬ ਦਾ ਖੁਦ ਪਾਗਲ ਹੋਣਾ ਪੈਂਦਾ ਸੀ, ਤੇ ਉਹ ਰੋਲ ਵੀ ਮੋਹਸਨ ਸਾਹਿਬ ਦਾ ਸੀ। ਅੱਛਾ, ਤੇ ਉਹ ਫਿਰ ਤੁਹਾਨੂੰ ਪਤਾ ਜਦੋਂ ਪਾਗਲਪਨਾ ਕਰਦੇ ਨੇ ਤੇ ਫਿਰ ਉਹਨਾਂ ਨੂੰ ਹੈਂਡਲ ਕਰਨਾ ਮੁਸ਼ਕਿਲ ਹੋ ਜਾਂਦਾ। ਅੱਛਾ, ਤੇ ਜਿਹੜੀਆਂ ਨਵੀਆਂ ਕੁੜੀਆਂ ਹੁੰਦੀਆਂ ਨੇ ਇੱਥੇ ਬੜੀ ਜਲਦੀ ਉਹ ਇਸ਼ਕ 'ਚ ਪਾਗਲ ਹੋ ਜਾਂਦੀਆਂ ਨੇ, ਤੂੰ ਤੇ ਇਸ ਤਰ੍ਹਾਂ ਨਹੀਂ ਕਰੇਂਗੀ ਜਾਂ ਇਸਾ ਨਹੀਂ ਹੋਏਗਾ? ਕੰਮ ਵੱਲ ਧਿਆਨ ਹੈ, ਸਿਰਫ ਕੰਮ ਕਰਾਂਗੇ ਮੇਰੇ। ਉਹ ਪਹਿਲਾਂ ਤਾਂ ਉਹ ਵੀ ਇਹੀ ਕਹਿੰਦੀਆਂ ਨੇ ਕੰਮ ਵੱਲ ਧਿਆਨ ਹੈ, ਲੇਕਿਨ ਅੱਗੋਂ ਨਹੀਂ ਪਤਾ ਲੱਗਦਾ ਕਿਹੜੇ ਪਾਸੇ ਗਈਆਂ ਨੇ। ਨਹੀਂ, ਅੱਲਾ ਪਾਕ ਦਾ ਸ਼ੁਕਰ ਹੈ, ਫੀਲਡ ਤੇ ਅੱਜ ਤੱਕ ਕਿਸੇ ਵੱਲ ਵੀ ਇੰਨਾ ਤਵੱਜੋ ਨਹੀਂ ਕੀਤਾ, ਸਿਰਫ ਆਪਣੇ ਕੰਮ ਵੱਲ ਧਿਆਨ ਦੇ ਰਿਹਾ। ਤੇ ਕਿੰਨੀ ਦੇਰ ਕੰਮ ਕਰਨਾ ਤੇ ਕਿੰਨੀ ਦੇਰ ਤੋਂ ਬਾਅਦ ਫਿਰ ਸ਼ਾਦੀ ਕਰਾ ਲੈਣੀ ਹੈ? ਸ਼ਾਦੀ ਦਾ ਤੇ ਹਲੇ ਕੋਈ ਮੂਡ ਨਹੀਂ, ਹਲੇ ਤਾਂ ਸਿਰਫ ਕੰਮ ਵਾਲੀ ਧਿਆਨ ਹੈ। ਮੈਂ ਕਿਹੜਾ ਘੰਟੇ ਬਾਅਦ ਪੁੱਛ ਰਿਹਾ, ਮੈਂ ਕਹਿ ਰਿਹਾ ਕਿ ਕਿੰਨੀ ਕੁ ਦੇਰ ਬਾਅਦ? ਹਾਲੇ ਕੁਛ ਸੋਚਾਂਗੇ, ਕੁਛ ਬਣਾਂਗੇ, ਫਿਰ ਸ਼ਾਦੀ ਦਾ ਸੋਚਾਂਗੇ ਅੱਗੋਂ ਕੁਛ ਕੀ ਕਰਨਾ, ਹਾਲੇ ਤਾਂ ਕੋਈ ਜ਼ਹਿਨ ਨਹੀਂ ਹੈ। ਕੀ ਬਣਨਾ? ਐਕਟਰ ਬਣ ਗਈ, ਹੋਰ ਕੀ ਬਣਨਾ ਇਸ ਤੋਂ ਜ਼ਿਆਦਾ? ਇਸ ਤੋਂ ਜ਼ਿਆਦਾ ਅੱਲਾ ਪਾਕ ਇੱਜ਼ਤ ਹੋਰ ਦੇਗਾ ਤੇ ਹੋਰ ਵੀ ਕੁਛ ਬਣ ਜਾਵਾਂਗੇ, ਹੋਰ ਕੀ ਬਣਨਾ। ਅੱਛਾ ਚਲੋ, ਸਾਡੀ ਦੁਆ ਹੈ ਕਿ ਤੂੰ ਇਸ ਤਰ੍ਹਾਂ ਹੀ ਕਾਮਯਾਬੀਆਂ ਦਾ ਸਫ਼ਰ ਜਿਹੜਾ ਹੈ ਉਹ ਤੈਅ ਕਰਦੀ ਰਵੇਂ, ਔਰ ਸੱਚੀ ਲਗਨ ਨਾਲ, ਸੱਚੀ ਮਿਹਨਤ ਨਾਲ ਕੋਈ ਵੀ ਕੰਮ ਕੀਤਾ ਜਾਏ ਤਾਂ ਉਹ ਮਿਹਨਤ ਕਦੀ ਵੀ ਰਾਏਗਾ ਨਹੀਂ ਜਾਂਦੀ। ਬਿਲਕੁਲ। ਔਰ ਕੋਈ ਵੀ ਕੰਮ ਹੈ ਉਹਦੇ ਵਿੱਚ ਤੁਸੀਂ ਤਰੱਕੀ ਕਰ ਸਕਦੇ ਹੋ, ਲੇਕਿਨ ਉਹਦੇ ਵਾਸਤੇ ਤੁਹਾਨੂੰ ਸੱਚੀ ਮਿਹਨਤ ਦੀ ਜ਼ਰੂਰਤ ਹੈ। ਤੋ ਮਿਹਨਤ ਕਰਨ ਵਾਲੇ ਲੋਕ ਇੱਥੇ ਬਹੁਤ ਘੱਟ ਨੇ, ਹਰ ਬੰਦਾ ਜਿਹੜਾ ਸ਼ਾਰਟ ਰਸਤਾ ਹੈ ਉਹਦੇ ਥਰੂ ਜਿਹੜੀ ਉਹ ਤਰੱਕੀ ਕਰਨੀ ਚਾਹੁੰਦਾ ਹੈ। ਬਿਲਕੁਲ, ਇਸ ਤਰ੍ਹਾਂ ਹੀ ਹੈ, ਪਰ ਜਿੰਨੀ ਮਰਜ਼ੀ ਸ਼ਾਰਟ ਰਸਤੇ ਤਰੱਕੀ ਕਰੋ ਨਾ, ਪਰ ਉਹਦੀ ਮਿਹਨਤ ਦਾ ਜੋ ਮਜ਼ਾ ਉਹ ਨਹੀਂ ਹੈ। ਅੱਛਾ, ਅਤੇ ਅੱਜ ਕੱਲ੍ਹ ਖਵਾਜਾ ਸਰਾ ਬੜੇ ਆ ਗਏ ਨੇ, ਉਹਨਾਂ ਆ ਕੇ ਕੁੜੀਆਂ ਦੀ ਜਗ੍ਹਾ ਲੈ ਲਈ, ਇਹ ਤਾਂ ਕੀ ਕਰੋਗੀਆਂ ਤੁਸੀਂ? ਕੁਛ ਵੀ ਨਹੀਂ, ਫਿਰ ਤੁਹਾਡੇ ਵਾਲੀ ਗੱਲ, ਵਿਆਹ ਕਰਾ ਕੇ ਘਰ ਬਹਿ ਜਾਵਾਂਗੇ, ਹੋਰ ਕੀ ਕਰਨਾ ਹੈ।
देखो ना ख्वाजा सराज जड़े ने उते बड़ी बड़ी पेमेंट लै रहे ने उते फिर टिकटा वाला सिलसिला चल रहा अजक पता लगा जी कि दस दस लख दियां भी टिकटा दित्तियां जा रही ने ते ए किहड़े पासे रुक टुर पिया फिर तुसी की करोगी आ कुछ भी नहीं फिर फैमिली नूं टाइम देवांगे अल्लाह मालिक है की करना है ओना दी जगह ते नहीं असी लै सकते कि तुसी बैजो असी देने चलो अच्छा ते कोई अच्छा जिहा शेर साडे नाज़रीन वास्ते कोई आउंदा है अच्छा जिहा शेर शायरी दा शौक है थोड़ा थोड़ा अच्छा चलो पंजाबी दा शेर है कुछ उच्चियां नीवियां रावां सन कुछ गल विच गम्मां दा तोप सी कुछ शहर दे लोग भी जालम सन कुछ सानू भी मरन दा शौक सी ए हुण ही पै गया एडी जल्दी काहदी है बस देख लो जिहो जी फील्ड फिर उस हिसाब दा ना ते कोई गल नहीं तुहानू भी मरन दा शौक उहनां नू मारन दा भी बड़ा शौक है ते इत्थे बंदे बंदे नू मारन लगे मिंट लांदे ने मारन मारन च अगले घर टुर जांदे ने हां ते चलो बरहाल ਅਤੇ ਸਾਡੇ ਨਾਜ਼ਰੀਨ ਵਾਸਤੇ ਏ ਬੀ ਐੱਚ ਡੀ ਟੀ ਵੀ 'ਤੇ ਜਿਹੜੇ ਸਾਡੇ ਨਾਜ਼ਰੀਨ ਨੇ ਉਹਨਾਂ ਵਾਸਤੇ ਕੋਈ ਪੈਗਾਮ ਪੈਗਾਮ ਕਿ ਤੁਸੀਂ ਇਹਨਾਂ ਦਾ ਚੈਨਲ ਲਾਈਕ ਕਰੋ ਸ਼ੇਅਰ ਕਰੋ ਇਹਨਾਂ ਨੂੰ ਬਹੁਤ ਜ਼ਿਆਦਾ ਇੱਜ਼ਤ ਦੇਵੋ ਦੁਆ ਕਰੋ ਇਹਨਾਂ ਵਾਸਤੇ ਅਤੇ ਬਸ ਇਹੀ ਕਹਿ ਸਕਦੇ ਹੋਰ ਅਸੀਂ ਹੋਤੇ ਨਹੀਂ ਕੁਛ ਕਰ ਸਕਦੇ ਚਲੋ ਜੀ ਜ਼ੈਨੀ ਵਾਸਤੇ ਸਾਡੀਆਂ ਦੁਆਵਾਂ ਨੇ ਜੀ ਜ਼ੈਨੀ ਬੜੀ ਕਿਊਟ ਜਿਹੀ ਲੜਕੀ ਹੈ ਔਰ ਅਸੀਂ ਚਾਹੁੰਦੇ ਹਾਂ ਕਿ ਬਹੁਤ ਜ਼ਿਆਦਾ ਤਰੱਕੀ ਕਰੇ ਐਸੀਆਂ ਸਮਾਰਟ ਔਰ ਖੂਬਸੂਰਤ ਲੜਕੀਆਂ ਜਿਹੜੀਆਂ ਨੇ ਉਹਨਾਂ ਨੂੰ ਕੰਮ ਕਰਨਾ ਚਾਹੀਦਾ ਅਤੇ ਸਾਡੀਆਂ ਦੁਆਵਾਂ ਜ਼ੈਨੀ ਦੇ ਨਾਲ ਨੇ ਅਤੇ ਨਾਜ਼ਰੀਨ ਇਨਸ਼ਾਅੱਲਾ ਫਿਰ ਤੁਹਾਡੀ ਖਿਦਮਤ 'ਚ ਹਾਜ਼ਰ ਹੋਵਾਂਗੇ ਇੱਕ ਨਵੇਂ ਮਹਿਮਾਨ ਨਾਲ ਉਦੋਂ ਤੱਕ ਇਜਾਜ਼ਤ ਦਿਓ ਚਲਦਿਆਂ ਚਲਦਿਆਂ ਪਿਆਰੇ ਦੇਸ਼ ਦੇ ਨਾਲ ਇੱਕ ਪਿਆਰਾ ਜਿਹਾ ਨਾਰਾ ਪਾਕਿਸਤਾਨ ਜ਼ਿੰਦਾਬਾਦ ਅਸਲਾਮ ਵਾਲੀਕਮ ਜੀ ਸੱਜਣੋ ਬੇਲੀਓ ਮਿੱਤਰੋ ਜਿਉਂਦੇ ਅਤੇ ਵਸਦੇ ਰਹੋ ਜਨਾਬ ਅਤੇ ਜਨਾਬ ਅਗਰ ਸਾਡੀਆਂ ਵੀਡੀਓ ਅੱਛੀਆਂ ਲੱਗਣ ਤਾਂ ਸਾਡੇ ਚੈਨਲ ਨੂੰ ਸਭ ਸਬਸਕ੍ਰਾਈਬ ਜ਼ਰੂਰ ਕਰਨਾ ਤਾਂ ਕਿ ਸਾਡੀਆਂ ਆਉਣ ਵਾਲੀਆਂ ਨਵੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ ਤੁਹਾਡੀ ਪਸੰਦੀਦਗੀ ਨੂੰ ਦੇਖਦਿਆਂ ਹੋਇਆਂ ਏ ਬੀ ਐੱਚ ਡੀ ਟੀ ਵੀ ਨੇ ਸ਼ੁਰੂ ਕੀਤਾ ਤੁਹਾਡੇ ਵਾਸਤੇ ਫਨੀ ਔਰ ਕਾਮੇਡੀ ਚੈਨਲ ਪੇਂਡੂ ਐੱਚ ਡੀ ਟੀ ਵੀ ਜੀ ਹਾਂ ਪੇਂਡੂ ਐੱਚ ਡੀ ਟੀ ਵੀ ਦੇ ਤੁਹਾਨੂੰ ਮਿਲਣਗੀਆਂ ਮਜ਼ੇਦਾਰ ਵੀਡੀਓ ਫਨੀ ਅਤੇ ਕਾਮੇਡੀ ਖਾਸ ਤੌਰ 'ਤੇ ਪਰਦੇਸੀ ਭਰਾਵਾਂ ਵਾਸਤੇ ਪੇਂਡੂ ਐੱਚ ਡੀ ਟੀ ਵੀ ਨੂੰ ਤੁਸੀਂ ਜ਼ਰੂਰ ਦੇਖਣਾ ਦੋਸਤ ਅਹਬਾਬ ਨਾਲ ਜ਼ਿਕਰ ਕਰਨਾ ਔਰ ਜਨਾਬ ਇਹਨੂੰ ਸਬਸਕ੍ਰਾਈਬ ਕਰਨਾ ਵਿਜ਼ਿਟ ਜ਼ਰੂਰ ਕਰਨਾ ਅਸੀਂ ਕੋਸ਼ਿਸ਼ ਕਰਾਂਗੇ ਕਿ ਤੁਹਾਡੀਆਂ ਉਮੀਦਾਂ 'ਤੇ ਪੂਰਾ ਉਤਰੀਏ ਆਓ